ਉਹ ਚੀਜ਼ ਦੇਖ ਕੇ ਜਿਹੜੀ ਡੈਡੀ ਦੇ ਫੇਸ ਤੇ ਸਮਾਈਲ ਹੋਣੀ ਨਾ ਉਹ ਵਧੀਆ ਹੋਣੀ ਆ ਡੈਡੀ ਬਿਲਕੁਲ ਵੀ ਐਕਸਪੈਕਟ ਨਹੀਂ ਕਰ ਰਿਹਾ ਉਹ ਸਾਡਾ ਮੁੱਲ ਮੋੜਨੇ ਵਾਲੀ ਸਮਾਈਲ ਹਾਂ ਉਹ ਸਾਡੇ ਮੁੱਲ ਇਹ ਤਿੰਨ ਦੀ ਮੈਂ ਬਹੁਤ ਚਿਰ ਤੋਂ ਵੇਟ ਕਰ ਰਿਹਾ ਸੀ ਕਿ ਅੱਜ 2023 ਦੇ ਵਿੱਚ ਸਾਨੂੰ ਮਾਲਕ ਨੇ ਇੰਨੇ ਵਧੀਆ ਕੀਤਾ ਹੈ ਤੇ ਮੈਂ ਖੁਸ਼ ਨਸੀਬ ਆ ਕਿ ਮੈਂ ਇਹਨਾਂ ਦਾ ਪੁੱਤਰ ਆ ਕਿ ਅੱਜ ਮੈਂ ਇੰਨਾ ਜੋਗੀ ਕੀਤਾ ਇਹਨਾਂ ਨੂੰ ਮੇਰੇ ਵੱਲੋਂ ਛੋਟਾ ਜਿਹਾ ਗਿਫਟ ਇੱਕ ਹੋਰ ਗਿਫਟ ਹੈ स्वागत है एक बार फिर तो अपने चैनल सिंह लाइफस्टाइल न्यूजीलैंड दे विच टाइटल तो देख के तुहानू पता लगी गया होना आपां डैडी हुणां नूं गड्डी गिफ्ट कर रहे हैं एक सरप्राइज प्लान किया सी इस वेले आपां वीडियो ये जिहड़ी आ जिहड़ा फर्स्ट पार्ट है ये न्यूजीलैंड बैठ के बना रहे हैं हाँ क्योंकि साड़ी प्लैनिंग मेरी ते सिमरन की प्लैनिंग कई चिरों तो चल रही थी आपां हुण इस सिमरन के ब्रदर की जिदा तुहानू पता मैरिज हो रही है हमेशा यही कराया यार डैडी खर्चे पानी बहुत हो जाते हैं अपने 2027 तक आप जो गड्डी दा एंड आ गया जो आप डेड होगी गड्डी फिर ओ तो गड्डी लवांगे बुलट आप हां दोनों ने मिलके अपनी तनखा बुलट असी बहुत पुराना नहीं सोचा सी बुलट सारा ऐदा प्लान बनया हां और ते गड्डी दा असी सोचया हुण आप जा रहे हां इस करके आप दोनों ने प्लान कर रहे सी ते फिर जदों प्लान कीता पे आप सिनेमा इंडिया जादा रहे हां ओ तो बाद पता नहीं कदों केड़ा बजना इस करके गड्डी ले लेंदे नाले थोड़ी बहुती मैं भी चला लूंगा ते नाले डैडी नूं हो जाऊगी क्योंकि डैडी तो हमेशा बस चाहते ही सी पे गड्डी मिल जावे और उन्होंने बड़ी गड्डी दा बहुत शौक सीगा बड़ी गड्डी दा बहुत शौक और मेनू भी ओ चीज दा बहुत शौक सीगा ए भी 5 सीटर दे कदी ए 7 दे कदी 5 दे 7 दे 5 दे आंदे सी मैं कहा ना छोटिया बहुत हो गई जेडी बीट शेवरलेट छोटी गड्डी हैचबैक सो डैडी नो डैडी दी तीन चार शर्तां सी जिद्दां मैनूं पता सी पे डैडी नो ये पसंद आ डैडी नो एक चाहिदी सी क्योंकि इत्थे गड्डियां ऑटोमैटिक चलाउंदे ओह साडी वाली दोनों वाली ओडी भी गड्डी चलाई उन्होंने ते सिमरन वाली भी ऑटोमैटिक चलाई आ डैडी दी पहली पसंद सी ऑटोमैटिक लैणी कहिंदे जाबी गड्डी लैणी यार ऑटोमैटिक लैणी जो मर्जी होवे दूजी सी 6 या 7 सीटर लैणी ओह भी आपां पूरी कर रहे आ तीजी एसयूवी होणी चाहीदी ओह भी आपां पूरी कर रहे आ चौथी पेट्रोल दी गड्डी होणी चाहीदी ओह भी आपां पूरी कर रहे आ ते पंजवीं ਲੈਣੀ ਸੀਐਸਡੀ ਤੋਂ ਆ ਕਿਉਂਕਿ ਡੈਡੀ ਆਰਮੀ ਤੋਂ ਰਿਟਾਇਰ ਹੋ ਚੁੱਕੇ ਸੀ ਉਹਨਾਂ ਨੂੰ ਇਹ ਸੀਗਾ ਕਿ ਅਗਰ ਮੈਂ ਆਰਮੀ ਵੇਚਾਂ ਤੇ ਕਿਉਂ ਨਾ ਇਸ ਚੀਜ਼ ਦਾ ਫਾਇਦਾ ਲਿਆ ਜਾਵੇ ਉਹ ਲੈਣਾ ਵੀ ਚਾਹੀਦਾ ਹੈ ਇੰਨੇ ਸਾਲ ਦੇਸ਼ ਦੀ ਰੱਖਿਆ ਕੀਤੀ ਹੈ ਬਈ ਹਾਂਜੀ ਤੇ ਸੋ ਅਸੀਂ ਕਿਸੇ ਤਰੀਕੇ ਨਾਲ ਗੱਲਾਂ ਕਢਾ ਕੇ ਸਾਰਾ ਕੁਝ ਕਰਾ ਕੇ ਪਤਾ ਨਹੀਂ ਕਿੰਨੇ ਝੂਠ ਬੋਲ ਕੇ ਬਈ डैडी तेरे दी पे स्लिप चाहीदी आ तीन चार पैन कार्ड इनफॉर्मेशन चाहीदा आधार कार्ड इनफॉर्मेशन चाहीदा आ सारियां इनफॉर्मेशन लैण लई मैनूं बहुत औखा हो रहा सी यार मैं क्या किद्दां लई कढ़ाया जावे फिर मैं क्या बाहरों ले लैंदे आ बाहरों 1.5 लाख रुपया लख 1.5 लाख उत्ते पैंदी आ पर डैडी हमेशा कहंदे सी यार नहीं मैं अपनी बचा के रखी क्योंकि सर्विस दे दौरान ते आफ्टर सर्विस तुसीं इक्को गड्डी लै सकदे हो जो कि अपनी डैडी ने लैनी सी पर डैडी ने इन्नी देर वेट कीता ते मैं बाहरों गड्डी लै लवां ओह भी कोई सेंस नहीं बणदी डैडी ने मेरे नाल गुस्सा होना सी पापा ने खुश जरूर होना सी पर पापा ने कहना सी क्यों तुसीं मेरे तों पुछिया क्यों नहीं कोई गल क्यों नहीं कीती जिहड़ी चीज़ तों असीं बेनिफिट लै सकदे सीगे क्यों नहीं लिया हां ते सो इसलिए फिर मेरी ट्राई इह सी कि सीएसडी डॉक्यूमेंट किद्दां कढाए जाण डैडी हुणी इत्थे आ गए गुरफते दा न्यूजीलैंड दा पासपोर्ट बन गया हुण गुरफते नूं इंडिया नूं जाण दे लई वीजा लेना पैना जां उहनूं ओसीआई बनानी पई ओसीआई हुंदा है कि थोड़ा ओवरसीज सिटीजन ऑफ इंडिया
ਉਹ ਤੁਹਾਡਾ ਪਾਸਪੋਰਟ ਬਣ ਜਾਂਦਾ ਇੱਥੇ ਦਾ, ਤੁਸੀਂ ਇੰਡੀਆ ਜਦ ਮਰਜ਼ੀ ਜਾ ਸਕਦੇ ਹੋ ਉਸ ਪਾਸਪੋਰਟ ਦੇ ਉੱਤੇ। ਤੁਹਾਡਾ ਇੰਡੀਅਨ ਪਾਸਪੋਰਟ ਨਹੀਂ ਬਣਦਾ, ਪਰ ਉਹ ਵੀ ਇੱਕ ਐਗਜੈਕਟਲੀ ਸੇਮ ਹੀ ਹੁੰਦਾ ਆ, ਉਹ ਤੁਸੀਂ ਜਦੋਂ ਵੀ ਜਾਣਾ ਉਹ ਇੰਡੀਆ ਜਾ ਸਕਦੇ, ਜਿਹੜਾ ਤੁਸੀਂ ਹਾਂ ਤੁਹਾਨੂੰ ਵੀਜ਼ਾ ਨਹੀਂ ਲਗਵਾਉਣਾ ਪੈਣਾ। ਸੋ ਓ ਸੀ ਆਈ ਬਣਾਉਣਾ ਸੀ, ਮੈਂ ਇੱਥੋਂ ਅਪਲਾਈ ਕੀਤਾ, ਅਪਲਾਈ ਆਲਰੇਡੀ ਕੀਤਾ ਹੋਇਆ ਸੀ। ਫਿਰ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਇੱਦਾਂ ਦਾ ਕਰਕੇ, ਮੈਂ ਡੈਡੀ ਨੂੰ ਇਹ ਕਿਹਾ, ਮੈਂ ਡੈਡੀ ਅਸੀਂ ਵੀ ਇੱਥੇ ਦੇ ਪੀ ਆਰ ਹੋ ਗਏ ਹਾਂ, ਸੋ ਇੰਡੀਆ ਤੁਸੀਂ ਸਿਰਫ ਰਹਿੰਦੇ, ਮੰਮੀ ਤੇ ਤੁਸੀਂ ਰਹਿੰਦੇ ਆ। ਪਰ ਉਹਨਾਂ ਨੇ ਇਹ ਕਿਹਾ ਪੇ ਉੱਥੇ ਦਾ ਸਾਨੂੰ ਪ੍ਰੂਫ ਚਾਹੀਦਾ ਕਿ ਉਹਦਾ ਰਿਲੇਸ਼ਨ ਆਪਣੇ ਦਾਦਾ ਦਾਦੀ ਦੇ ਨਾਲ ਕਿਵੇਂ ਆ, ਇੱਕ ਇੰਡੀਆ ਦਾ ਲਿੰਕ ਹੋਣਾ ਚਾਹੀਦਾ। ਮੈਂ ਡੈਡੀ ਨੂੰ ਇਹ ਸਕੀਮ ਪਾਈ ਤੇ ਮੈਂ ਕਿਹਾ ਉਹਦੇ ਲਈ ਉਹ ਤੁਹਾਡੀ ਉਹਨਾਂ ਨੇ ਵੈਰੀਫਿਕੇਸ਼ਨ ਕਰਨੀ ਵੀ ਤੁਸੀਂ ਆਰਮੀ ਦੇ ਹੈਗੇ ਆ, ਤੇ ਉਹਦੇ ਲਈ ਤੁਹਾਨੂੰ ਆਹ ਡਾਕੂਮੈਂਟਸ ਉਹਨਾਂ ਨੇ ਮੰਗੇ ਆ ਤੇ ਮੈਂ ਉਹਨਾਂ ਨੂੰ ਸਕੈਨ ਕਰਕੇ ਦੇਣੇ ਆ। ਤੇ ਡੈਡੀ ਤੋਂ ਮੈਂ CSD ਕਾਰਡ ਵੀ ਕਢਾਇਆ, ਉਹ ਸਾਰਾ ਡੈਡੀ ਕਹਿੰਦੇ ਯਾਰ ਇਹ ਕਾ, ਮੈਂ ਕਿਹਾ ਸਾਰੇ ਕਹਿੰਦੇ ਵੀ CSD ਕਾਰਡ ਤੋਂ ਹੀ ਪਤਾ ਲੱਗਦਾ ਪੇ ਸਲਿੱਪਾਂ ਵੀ ਚਾਹੀਦੀਆਂ। ਮੈਂ ਸਾਰਾ ਕੁਝ ਗੇਮ ਜਿਹੜੀ ਸੀ ਮੈਂ ਕਿਹਾ ਸੀਰੀਅਸ ਹੋ ਕੇ ਪਾਣੀ ਆ, ਮੈਂ ਸਾਰੇ ਹੌਲੀ ਹੌਲੀ ਡੈਡੀ ਤੋਂ ਡਾਕੂਮੈਂਟ ਕਢਾ ਲਏ। ਮੈਂ ਕਿਹਾ ਡੈਡੀ ਹੁਣ ਇਹ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਲਈ ਜਾਣਗੇ ਤੇ ਉਹਨਾਂ ਨੂੰ ਟਾਈਮ ਲੱਗਦਾ। ਫਿਰ ਮੈਂ ਉਹ ਬੰਦੇ ਨੂੰ ਦੱਸਿਆ, ਉਹਨੂੰ ਡਾਕੂਮੈਂਟ ਭੇਜੇ ਤੇ ਉਹਨੇ ਅੱਗੇ ਆਪਣਾ ਪ੍ਰੋਸੈਸ ਕਰਨਾ ਸ਼ੁਰੂ ਕਰਤਾ। 2 ਮਹੀਨੇ ਜਦੋਂ ਟਿਕਟਾਂ ਕਰਾਈਆਂ ਸੀ ਆਪਾਂ ਇੰਡੀਆ ਦੀਆਂ, ਉਹ ਤੋਂ ਬਾਅਦ ਹੀ ਆਪਾਂ ਗੱਡੀ ਦਾ ਵੀ ਪਲਾਨ ਸ਼ੁਰੂ ਕਰ ਦਿੱਤਾ ਸੀ ਤੇ ਉਹਨੂੰ ਫਿਰ ਭੇਜਿਆ ਆਪਾਂ ਡਾਕੂਮੈਂਟ ਸਾਰੇ। ਔਰ ਗੱਡੀ ਅਸੀਂ ਇਹਨਾਂ ਨੇ ਬਹੁਤ ਸਰਚ ਕੀਤੀ, ਫਿਰ ਜਾ ਕੇ ਸਿਲੈਕਟ ਕੀਤੀ ਇਹ ਗੱਡੀ। ਸਕੋਰਪੀਓ ਵਗੈਰਾ ਵੀ ਦੇਖ ਰਹੇ ਸੀ, ਹੋਰ ਗੱਡੀਆਂ ਵੀ ਦੇਖ ਰਹੇ ਸੀ, ਪਰ ਉਹ ਸਾਰੀਆਂ ਡੀਜ਼ਲ ਦੇ ਵਿੱਚ ਆਪਾਂ ਗੱਡੀ ਲੈਣੀ ਨੀ, ਕਿਉਂਕਿ ਡੈਡੀ ਹੁਣੀ ਮੇਰੇ ਕੋਲ 6 ਮਹੀਨੇ ਰਹਿਣਾ, 6 ਉਧਰ ਫਿਰ ਇੰਡੀਆ ਵੀ ਰਹਿਣਾ, ਉਹ ਆਣ ਚਲਾਈ ਚੱਲੀ ਜਾਣੀ, ਫਿਰ ਉੱਥੇ ਗੱਡੀ ਖੜੀ ਰਹਿਣੀ ਆ। ਔਰ ਅਗੇਨ ਸੈਕਟਰ ਮੇਰਾ ਕਲਰ ਆ, ਹਾਂ ਕਲਰ ਇਹਦਾ ਸਿਲੈਕਸ਼ਨ ਆ ਤੇ ਕੁਝ ਚੀਜ਼ਾਂ ਇਹਦੀਆਂ ਸਿਲੈਕਸ਼ਨ ਆ ਤੇ ਕੁਝ ਚੀਜ਼ਾਂ ਮੈਂ ਸਿਲੈਕਟ ਕੀਤੀਆਂ ਆ ਤੇ ਆਪਾਂ ਹੁਣ ਮਿਲ ਕੇ ਦੋਨੇ ਜਣੇ ਡੈਡੀ ਨੂੰ ਗਿਫਟ ਦੇ ਰਹੇ ਹਾਂ। ਹੁਣ ਪੰਗਾ ਇਹ ਸੀ ਕਿ ਡੈਡੀ ਨੂੰ ਉੱਥੇ ਸ਼ੋਰੂਮ 'ਚ ਲੈ ਕੇ ਜਾਣਾ, ਜੇ ਡੈਡੀ ਨੂੰ ਸ਼ੋਰੂਮ 'ਤੇ ਲੈ ਕੇ ਗਏ ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਕੁਛ ਨਾ ਕੁਛ ਗੜਬੜ ਹੈ, ਇਹ ਜਾਂ ਗੱਡੀ ਲੈ ਰਿਹਾ ਜਾਂ ਕੁਛ ਲੱਗ ਰਿਹਾ। ਹੁਣ ਸ਼ੋਰੂਮ ਦਾ ਪੰਗਾ ਕਿੱਦਾਂ ਸੋਰਟ ਆਊਟ ਕਰਨਾ ਸੀ, ਉਹ ਮੈਂ ਸਕੀਮ ਇਹ ਲਾਈ, ਮੈਂ ਇੰਡੀਆ ਜਾਣਾ ਸੀ, ਡੈਡੀ ਨੂੰ ਕਿਹਾ ਯਾਰ ਡੈਡੀ ਮੈਂ ਕਿਹਾ ਆਪਾਂ ਨਾ ਇੰਡੀਆ ਰੈਂਟ 'ਤੇ ਗੱਡੀ ਲੈ ਲੈਂਦੇ ਹਾਂ, ਅਤੇ ਡੈਡੀ ਕਹਿੰਦੇ ਯਾਰ ਰੈਂਟ 'ਤੇ ਕਿਉਂ ਲੈਣੀ, ਆਪਣੀ ਚਲਾਈ ਜਾਂਦੀ। ਮੈਂ ਕਿਹਾ ਨਹੀਂ ਵੱਡੀ ਗੱਡੀ ਲੈਂਦੇ ਹਾਂ ਕੋਈ ਰੈਂਟ ਦੇ ਉੱਤੇ, ਕੋਈ ਗੱਲ ਨਹੀਂ ਮੈਂ ਲਾ ਦੂੰਗਾ ਪੈਸਾ, ਤੁਸੀਂ ਚਿੰਤਾ ਨਾ ਕਰੋ, ਮੇਰੀ ਸਿਰਦਰਦੀ ਆ ਉਹ। ਕਹਿੰਦੇ ਚੱਲ ਠੀਕ ਆ, ਜੇ ਤੂੰ, ਡੈਡੀ ਤਾਂ ਨਹੀਂ ਮੰਨਦੇ ਸੀ ਰੈਂਟ ਤੇ ਗੱਡੀ ਨੂੰ, ਪਰ ਡੈਡੀ ਨਹੀਂ ਮੰਨਦੇ ਪਏ ਸੀ। ਪਰ ਉਹਦੇ ਵਿੱਚ ਕਦੀ ਕਦੀ ਮੈਂ ਵੀ ਐਕਟਿੰਗ ਕਰਦੀ ਹੁੰਦੀ ਸੀ, ਨਾ ਭਾਈ ਅਸੀਂ ਨਹੀਂ ਰੈਂਟ ਤੇ ਗੱਡੀ, ਇੱਦਾਂ ਪਰ ਫਿਰ ਮੈਂ ਹਾਮੀ ਵੀ ਭਰਦੀ ਹੁੰਦੀ ਸੀ। ਹਾਂ ਪਰ ਆਪਾਂ ਕਰ ਆ ਕੇ ਫਿਰ ਮੈਂ ਕਿਹਾ ਡੈਡੀ ਕੋਈ ਗੱਲ ਨਹੀਂ ਮੈਂ ਲੈ ਲੈਣਾ ਗੱਡੀ, ਵੱਡੀ ਗੱਡੀ ਹੋ ਜੂਗੀ, ਕੋਈ ਚੱਕਰ ਨਹੀਂ, ਮੈਂ ਮਹੀਨਾ ਚਲਾਉਣੀ। ਮੈਂ ਕਿਹਾ ਮਹੀਨਾ ਬਾਅਦ ਦੇ ਆਣੀ। ਕਹਿੰਦੇ ਠੀਕ ਆ ਲੈ ਲਾ। ਹੁਣ ਮੈਂ ਇਹ ਕਿਹਾ ਵੀ ਸ਼ੋਰੂਮ ਦੇ ਵਿੱਚ ਜਿਹੜੇ ਜਿੱਥੋਂ ਗੱਡੀ ਲੈਣੀ ਆ, ਮੈਂ ਕਿਹਾ ਉਹਨਾਂ ਦੇ ਕੋਲ ਨਾ ਟੈਸਟਿੰਗ ਵਾਲੀਆਂ ਗੱਡੀਆਂ ਪਈਆਂ ਆ ਜਿਹੜੇ ਟੈਸਟ ਡਰਾਈਵ ਦੇ ਲਈ ਰੱਖੀਆਂ ਹੁੰਦੀਆਂ, ਉਹ ਉਹਨਾਂ ਨੇ ਗੱਡੀਆਂ ਲੀਜ਼ ਦੇ ਉੱਤੇ ਦੇਣੀਆਂ ਵੀ ਸ਼ੁਰੂ ਕਰ ਦਿੱਤੀਆਂ ਆ। ਸੋ ਇਹਨਾਂ ਨੂੰ ਮੈਂ ਇਹੀ ਕਿਹਾ ਵੀ ਜਿੱਥੋਂ ਗੱਡੀ ਹੁਣ ਆਪਾਂ ਲੈਣੀ ਹੈ ਨਾ, ਮੈਂ ਕਿਹਾ ਉਸ ਸ਼ੋਰੂਮ 'ਚ ਆਪਾਂ ਗੱਡੀ ਰੈਂਟ 'ਤੇ ਲੈਣੀ ਆ, ਰੈਂਟ 'ਤੇ ਜਾ ਕੇ ਉੱਥੋਂ ਗੱਡੀ ਚੱਕਣੀ ਆ। ਸੋ ਹੁਣ ਉਹਨਾਂ ਨੂੰ ਇਹ ਲੱਗ ਰਿਹਾ ਵੀ ਆਪਾਂ ਰੈਂਟ 'ਤੇ, ਉਹ ਕਹਿੰਦੇ ਯਾਰ ਲੀਜ਼ 'ਤੇ ਸ਼ੋਰੂਮ 'ਤੇ ਕਿੱਦਾਂ ਦੇਣ ਲੱਗ ਪਈਆਂ ਗੱਡੀਆਂ। ਕਹਿੰਦੇ ਮੇਰੇ ਕੋਲ ਵੀ ਹੈਗਾ ਇੱਕ ਬੰਦਾ ਯਾਰ ਦੋਸਤ ਸ਼ੋਰੂਮ ਦਾ, ਕਹਿੰਦੇ ਮੈਂ ਉਹਨਾਂ ਨਾਲ ਗੱਲ ਕਰਦਾ ਉਹਦੇ ਕੋਲ। ਮੈਂ ਕਿਹਾ ਨਹੀਂ ਨਹੀਂ ਉਹਦੇ ਨਾਲ ਗੱਲ ਨਹੀਂ ਕਰਨੀ, ਮੈਂ ਕਿਹਾ ਮੈਂ ਕਰ ਰਿਹਾ ਨਾ ਸਾਰਾ ਅਰੇਂਜਮੈਂਟ, ਤੁਸੀਂ ਮੈਨੂੰ ਮੇਰੇ ਉੱਤੇ ਰਹਿਣ ਦਿਓ, ਮੈਂ ਉੱਥੇ ਤੁਹਾਨੂੰ ਲੈ ਕੇ ਜਾਣਾ। ਸੋ ਆਪਾਂ ਗੱਡੀ 'ਤੇ ਰੈਂਟ 'ਤੇ ਚੱਕਾਂਗੇ ਅਤੇ ਮੈਂ ਪੇਕ ਸਾਰਾ ਕੁਛ ਕਰ ਦੇਣਾ ਅਤੇ ਸ਼ੋਰੂਮ ਵਾਲਿਆਂ ਨੇ ਗੱਡੀ ਲੀਜ਼ 'ਤੇ ਦੇ ਦੇਣੀ ਹੈ। ਕਹਿੰਦੇ ਚੱਲ ਠੀਕ ਹੈ, ਤੂੰ ਜੇ ਤੂੰ ਕਰ ਰਿਹਾ ਤਾਂ ਕਰ ਲਾ। ਹੁਣ ਆਪਾਂ, ਸਾਡੀ ਇਹੀ ਪਲੈਨ ਹੈਗਾ ਕਿ ਆਪਾਂ ਉੱਥੇ ਜਿਹੜਾ ਵੀ ਮੈਂ ਉਹਦੇ ਸਾਹਮਣੇ ਬੋਲੂੰਗਾ ਬਲੌਗ ਦੇ ਵਿੱਚ, ਉਹ ਐਵੇਂ ਹੀ ਮੈਂ ਬੋਲੂੰਗਾ ਕਿ ਆਪਾਂ ਗੱਡੀ ਲੀਜ਼ 'ਤੇ ਲੈਣ ਚੱਲੇ ਹਾਂ ਤੇ ਗੱਡੀ ਸਾਨੂੰ ਲੀਜ਼ ਤੇ ਮਿਲਣੀ। ਉਹ ਜਦੋਂ ਬੋਲਾਂਗੇ ਗੱਡੀ ਲੀਜ਼ ਤੇ ਲੈਣ ਜਾ ਰਹੇ ਆ, ਥੋੜੇ ਟਾਈਮ ਲਈ ਘੁੰਮਣ ਲਈ ਬੈਸਟ ਆ, ਜਿਹੜੇ ਅਸੀਂ ਬਾਹਰੋਂ ਆਉਂਦੇ ਆ ਇਦਾਂ ਇਦਾਂ ਹਾਂ ਇਦਾਂ ਗੱਲ ਕੁਛ ਪਟੈਂਡ। ਮੈਂ ਇਹੀ ਕਰੂੰਗਾ ਕਿ ਆਪਾਂ ਗੱਡੀ ਰੈਂਟ ਤੇ ਲੈ ਰਹੇ ਆ, ਪਰ ਉਹ ਤੁਹਾਨੂੰ ਵੀ ਪਤਾ ਹੋਣਾ, ਮੈਨੂੰ ਵੀ ਪਤਾ ਹੋਣਾ, ਸਿਰਫ ਡੈਡੀ ਤੇ ਮੰਮੀ ਨੂੰ ਨਹੀਂ ਪਤਾ ਹੋਣਾ ਕਿ ਗੱਡੀ ਆਪਣੀ ਲੈ ਰਹੇ ਆ, ਆਪਾਂ ਰੈਂਟ ਤੇ ਨਹੀਂ ਗੱਡੀ ਲੈ ਰਹੇ ਆ। ਸੋ ਹੁਣ ਉੱਥੇ ਜਾ ਕੇ ਦੇਖਦੇ ਆ। ਸੋ ਅੱਜ ਮੈਨੂੰ ਇੱਕ ਗੱਲ ਹੋਰ ਚੇਤੇ ਆ ਗਈ, ਲਾਸਟ ਟਾਈਮ ਜਦੋਂ ਅਸੀਂ ਓਡੀ ਲੈ ਕੇ ਆਏ ਸੀਗੇ, ਅਸੀਂ ਇੱਦਾਂ ਬੈਠ ਕੇ ਦੋਨਾਂ ਨੇ ਆਪਸ ਇੱਦਾਂ ਗੱਲ ਕਰ ਰਹੇ ਸੀ ਔਰ ਕਹਿ ਰਹੇ ਸੀ ਕਿ ਕਾਸ਼ ਮੰਮੀ ਡੈਡੀ ਇੱਥੇ ਹੁੰਦੇ। ਸੋ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਕਿ ਮੰਮੀ ਡੈਡੀ ਆ ਵੀ ਗਏ, ਉਹਨਾਂ ਨੇ ਓਡੀ ਵੀ ਝੂਟ ਲਈ ਤੇ ਸਾਡੇ ਤੇ ਇੰਨੀ ਕਿਰਪਾ, ਝੂਟ ਲਈ ਮੀਨ ਚਲਾ ਲਈ ਮੇਰੀ ਲੈਂਗੁਏਜ ਵਿੱਚ, ਡੈਡੀ ਨੇ ਮੈਨੂੰ ਬੁਲਟ ਲੈ ਕੇ ਦਿੱਤਾ ਸੀ, ਮੈਨੂੰ ਡੈਡੀ ਨੇ ਗੱਡੀ ਲੈ ਕੇ ਦਿੱਤੀ ਸੀ। ਉਹ ਬੀਟ ਜਿਹੜੀ ਮੈਂ ਇੱਕ ਵਾਰ ਡੈਡੀ ਨੂੰ ਕਿਹਾ ਮੈਂ ਡੈਡੀ ਬੁਲਟ ਲੈਣਾ, ਕਹਿੰਦੇ ਚੱਲ ਲੈ ਲੈਂਦੇ ਹਾਂ। ਬੀਟ ਕਹੀ ਸੀ ਗੱਡੀ ਸ਼ੈਵਰਲੇਟ ਬੀਟ, ਉਸ ਵੇਲੇ ਮੈਂ ਇੰਜੀਨੀਅਰਿੰਗ ਕਰਦਾ ਸੀ 2013 ਦੇ ਵਿੱਚ, ਡੈਡੀ ਕਹਿੰਦੇ ਚੱਲ ਲੈ ਲੈਂਦੇ ਹਾਂ। ਤੇ ਉਹ ਦੋਨੇ ਚੀਜ਼ਾਂ ਮੈਂ ਜਦ ਸਾਨੂੰ ਡੈਡੀ ਨੇ ਬਿਨਾਂ ਪੁੱਛੇ ਇੱਦਾਂ ਲੈ ਕੇ ਦੇਤੀਆਂ, ਹੁਣ ਸਾਡਾ ਵੀ ਹੱਕ ਬਣਦਾ ਹੈ। ਹੁਣ ਮੇਰੇ ਤੇ ਸਿਮਰਨ, ਅਸੀਂ ਦੋਨੇ ਜਣੇ ਮਿਲ ਕੇ ਡੈਡੀ ਨੂੰ ਪਹਿਲਾਂ ਗਿਫਟ ਕੀਤਾ ਬੁਲਟ, ਹੁਣ ਆਪਾਂ ਗੱਡੀ ਕਰ ਰਹੇ ਹਾਂ ਗਿਫਟ। ਔਰ ਉਹ ਚੀਜ਼ ਦੇਖ ਕੇ ਜਿਹੜੀ ਡੈਡੀ ਦੇ ਫੇਸ ਤੇ ਸਮਾਈਲ ਹੋਣੀ ਨਾ, ਉਹ ਵਧੀਆ ਹੋਣੀ ਆ। ਡੈਡੀ ਬਿਲਕੁਲ
ਸਭ ਕੁਛ ਇੰਡੀਆ ਜਾ ਕੇ ਵਧੀਆ ਵਧੀਆ ਹੋਵੇ, ਦੁਆ ਕਰਿਓ, ਔਰ ਗੁਰਫਤਿਹ ਦਾ ਫਸਟ ਟੂਰ ਆ, ਸਭ ਕੁਛ ਬੈਸਟ ਹੋਵੇ, ਬੈਸਟ ਹੋਵੇ ਜੀ। ਹਾਂਜੀ, ਐਂਡ ਥੈਂਕ ਯੂ, ਔਰ ਮਿਲਦੇ ਆ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਸੈਕੰਡ ਪਾਰਟ ਸ਼ੁਰੂ ਹੋ ਚੁੱਕਾ ਆ, ਇੰਡੀਆ ਚ ਆਪਾਂ ਪਹੁੰਚ ਗਏ ਆ। ਪਹਿਲਾ ਪਾਰਟ ਤੁਸੀਂ ਦੇਖ ਲਿਆ ਆ ਕਿਵੇਂ ਕਿਵੇਂ ਗੱਡੀ ਦੀ ਪਲੈਨਿੰਗ ਹੋਈ ਆ, ਤੇ ਹੁਣ ਆਪਾਂ ਜਾ ਰਹੇ ਆ ਡੈਡੀ ਹੁਣੀ ਅੱਗੇ ਗੱਡੀ ਚ, ਆਪਣੀ ਗੱਡੀ ਜਿਹੜੀ ਸਪੀਡ ਆ ਉਹਦੇ ਵਿੱਚ ਜਾ ਰਹੇ ਨੇ, ਤੇ ਆਪਾਂ ਜਾ ਰਹੇ ਆ ਪਿੱਛੇ ਤੁਹਾਨੂੰ, ਦੋਨੇ ਗੱਡੀਆਂ ਲੈ ਕੇ ਉੱਥੇ ਜਾਣਾ। ਡੈਡੀ ਉਹਨਾਂ ਨੂੰ ਬਸ ਇਹੀ ਕਿਹਾ ਆ ਕਿ ਆਪਾਂ ਗੱਡੀ ਲੀਜ਼ 'ਤੇ ਲੈਣੀ ਆ, ਅਤੇ ਬਾਕੀ ਉਹਨਾਂ ਨੂੰ ਹੁਣ ਅੱਗੇ ਜਾ ਕੇ ਸਰਪ੍ਰਾਈਜ਼ ਦਿੰਦੇ ਹਾਂ, ਅਤੇ ਤੁਸੀਂ ਵੀ ਦੇਖਿਓ ਆਪਾਂ ਵੀ ਦੇਖਦੇ ਕਿਵੇਂ ਰਿਐਕਟ ਕਰਦੇ ਆ। ਆ ਜਾ ਰਹੀ ਆ ਜੀ ਮੰਮੀ ਡੈਡੀ ਦੋਨੇ, ਗੱਡੀ ਆਪਣੀ ਬੀਟ ਜਾ ਰਹੀ ਆ। ਆ ਪੁੱਜ ਗਏ ਜੀ, ਪੁੱਜ ਗਏ ਨੈਕਸਾ ਸ਼ੋਰੂਮ ਪੁੱਜ ਗਏ। ਆ ਮੁੰਡਾ ਖੜਾ ਬਾਹਰ, ਲਾੜਾ ਸਾਹਿਬ, ਉਹ ਆ ਵੀ ਲਾੜਿਆ, ਕਿੱਦਾਂ ਵਧੀਆ? ਪੁੱਜ ਗਏ ਬੜੀ ਦੀਦੀ ਆ ਉਹ ਤਾਂ, ਮਾਮਾ ਮਾਮਾ ਮਾਮੀ ਦਾ ਵਿਆਹ ਆ। ਚਲੀਏ ਫਿਰ ਲਈਏ, ਚਲੋ ਸਰਮਨੀ ਵਗੈਰਾ ਥੋੜੀ ਛੋਟੀ ਮੋਟੀ ਬਲੌਗ ਸ਼ੂਟ ਤੁਹਾਡਾ ਵੀ ਸ਼ੋਰੂਮ ਦਾ ਆਜੂਗਾ। ਹਾਂਜੀ ਬਿਲਕੁਲ ਬਿਲਕੁਲ, ਮੈਂ ਕਿਉਂਕਿ ਬਲੌਗ ਬਣਾ ਰਿਹਾ, ਬਾਹਰ ਵਾਲਿਆਂ ਨੂੰ ਪਤਾ ਲੱਗੇ ਫਿਰ ਰੈਂਟ ਲੀਜ਼ 'ਤੇ ਕਿੱਦਾਂ ਮਿਲਦੀਆਂ ਗੱਡੀਆਂ। ਹਾਂਜੀ ਹਾਂਜੀ, ਚਲੋ ਕਰੀਏ ਫਿਰ ਸਟਾਰਟ ਭਾਅ ਜੀ। ਆ ਜਾਓ ਡੈਡੀ ਕਹਿੰਦੇ ਆਲਟੋ ਲੈਣੀ, ਮੈਂ ਕਿਹਾ ਨਹੀਂ ਡੈਡੀ ਸ਼ੈਵਰਲੇ ਬੀਟ ਲੈਣੀ ਆ ਕਿਉਂਕਿ ਬਾਹਰਲੀ ਕੰਪਨੀਆਂ ਵਧੀਆ ਹੈ। ਡੈਡੀ ਕਹਿੰਦੇ ਕੋਈ ਗੱਲ ਨਹੀਂ ਲੈ ਲਾ। ਫਿਰ ਸਾਡੀ ਵਾਰੀ ਆਈ, ਰੱਬ ਨੇ ਸਾਨੂੰ ਥੋੜਾ ਬਹੁਤਾ ਦਿੱਤਾ ਕਮਾਣ ਜੋਗੇ ਕੀਤਾ। 2019 ਜਾਂ 20 ਦੇ ਵਿੱਚ ਆਪਾਂ ਡੈਡੀ ਨੂੰ ਬਾਈਕ ਗਿਫਟ ਕੀਤਾ, ਮੈਂ ਤੇ ਸੰਗਤ ਨੇ ਬਾਈਕ ਬੁਲਟ, ਲਾਸਟ ਈਅਰ ਬੁਲਟ ਬਾਈਕ ਗਿਫਟ ਕੀਤਾ, ਤੇ ਅੱਜ 2023 ਦੇ ਵਿੱਚ ਸਾਨੂੰ ਮਾਲਕ ਨੇ ਇੰਨੇ ਵਧੀਆ ਕੀਤਾ ਆ, ਤੇ ਮੈਂ ਖੁਸ਼ਨਸੀਬ ਹਾਂ ਕਿ ਮੈਂ ਇਹਨਾਂ ਦਾ ਪੁੱਤਰ ਹਾਂ। ਯਾਰ ਮੈਨੂੰ ਇੰਨਾ ਜੋਗੀ ਕੀਤਾ, ਇਹਨਾਂ ਨੂੰ ਮੇਰੇ ਵੱਲੋਂ ਛੋਟਾ ਜਿਹਾ ਗਿਫਟ, ਇਹ ਤੁਹਾਡੀ ਗੱਡੀ ਹੈ ਜੀ। ਵੈਸੇ ਨੈਕਸਾ ਹਜੇ ਪੰਜਾਬ ਦੇ ਵਿੱਚ ਕੋਈ ਲੀਜ਼ ਤੇ ਨਹੀਂ ਕਰ ਦਿੰਦਾ, ਬਟ ਸਰ ਉਹਨਾਂ ਨੇ ਆਪਣੇ ਫਾਦਰ ਨੂੰ ਇੱਕ ਸਰਪ੍ਰਾਈਜ਼ ਦੇਣਾ ਸੀ, ਜਿਹਦੇ ਲਈ ਸਾਰੀ ਇੱਕ ਪਿਕਚਰ ਅਸੀਂ ਕ੍ਰੀਏਟ ਕੀਤੀ ਸੀ ਕਿ ਅਸੀਂ ਕਾਰ ਲੀਜ਼ ਤੇ ਦੇ ਰਹੇ ਹਾਂ। ਹਾਂਜੀ, ਇਹ ਸਾਰਾ ਮੇਰੀ ਪਲੈਨਿੰਗ ਸੀ ਭਾਜੀ ਦੇ ਨਾਲ ਮਿਲ ਕੇ, ਤਾਂ ਇਹਨਾਂ ਨੇ ਵੀ ਬੜੀ ਬੜੀ ਹੈਲਪ ਕੀਤੀ ਭਾਜੀ ਹੁਣੀ। ਚਲੋ ਠੀਕ ਹੈ, ਹਾਂਜੀ, ਜੋ ਵੀ ਪਲੈਨਿੰਗ ਚੱਲ ਰਹੀ ਸੀ ਅਸੀਂ ਇਹ ਗੱਲ ਕਰਦੇ ਸੀ
मैं क्या सिमरन की मम्मी ने तो सरप्राइज दे रहे हैं तुहानू भी अपने भी सरप्राइज दी जाए तुम कहते ना मैंने सारा कुछ देता डैडी ने कुछ नहीं दिता डैडी मैं यह सरप्राइज रखा हुआ सी मैं डैडी नूं इक्को वारी सारा कुछ पूरा कर देना हूँ डैडी आप कागजी कारवाई पूरी करनी है थोड़ा सी एस डी के थ्रू चार तीन चार दिन लगने ना डिलीवरी देने फिर आप डिलीवरी गड्डी बाद चले हूँ सिर्फ कागजी कारवाई करनी है हाँ जी हाँ जी हाँ जी मैनू समझ नहीं आती भी लाली लीस से गड्डी क्यों ले रहे वाहेगुरु ऐसी चुग चुग बचे जीन सचे पातशाह ऐसा बचे सारे डैडी कोई गल नहीं पर मम्मी ने कितने ना कि अंदाजा ला लेना मैं लगन मैं भी दिता मैं भी मेनू पोता समझा दी पहले जाके चीज की प्लान सक्सेसफुल रह गया जेडी थो ऑटो चाहिए ऑटो देती अपना बैक कैमरा भी है सेंसर भी वाई कर दिया वधिया
ਤਸੱਲੀ ਆ ਫੌਜੀ ਸਾਹਿਬ ਤਸੱਲੀ ਆ ਹੁਣ ਤਸੱਲੀ ਹੁਣ ਕਦੋਂ ਹੋਣਗੀ ਮੇਰੀ ਮਨਪਸੰਦ ਚੀਜ਼ ਮਿਲ ਗਈ ਮੈਨੂੰ ਆਟੋ ਮਿਲ ਗਈ ਉਸ ਤੋਂ ਬਾਅਦ ਕਲਰ ਬਹੁਤ ਵਧੀਆ ਮਿਲਿਆ ਕਲਰ ਐਕਚੁਅਲੀ ਕਿਸੇ ਕੋਲ ਹੈ ਨਹੀਂ ਹੈ ਬਲੈਕ ਹੈ ਜਾਂ ਵਾਈਟ ਹੈ ਵਾਈਟ ਆਮ ਆਉਂਦਾ ਜਿਹੜਾ ਹੈ ਬਲੂ ਹੈ ਇਹ ਬਹੁਤ ਘੱਟ ਗੱਡੀਆਂ ਕੋਲ ਆਉਂਦਾ ਆਟੋ ਚਾਹੀਦੀ ਸੀ ਨਾਲੇ ਐਵਰੇਜ ਵਾਲੀ ਚਾਹੀਦੀ ਸੀ ਐਵਰੇਜ ਵੀ 18-19 ਦੀ ਆ ਸਮਾਰਟ ਹਾਈਬ੍ਰਿਡ ਆ ਚਲੋ ਠੀਕ ਆ ਜੀ ਅੱਜ ਦਾ ਵਲੋਗ ਕਰਦੇ ਆ ਇੱਥੇ ਐਂਡ ਗੱਡੀ ਡਿਲੀਵਰੀ ਲੈਣ ਆਵਾਂਗੇ 4-5 ਦਿਨਾਂ ਬਾਅਦ ਤੇ ਹੁਣ ਚੱਲਦੇ ਹਾਂ ਜੀ ਸਰਪ੍ਰਾਈਜ਼ ਦੇਣ ਘਰ ਮਿਲਦੇ ਹਾਂ ਜਲਦੀ।